एक कहानी बाई मनप्रीत की है। बाई मनप्रीत एक महीने की होंद अपनी माँ का दुध चुंघ रहा होंद जो इन्हों की माँ की मौत हो जाती है। माँ की मौत तो 5 महीने बाद ही इन्हों के फादर साहब की एक्सीडेंट के दौरान मौत हो जाती है। घर के दादी होंगी है, दादी पालन पोषण अपने पोते का कर ही रही होंगी है कि थोड़े समय बाद दादी नूं भी देखणों हट जाता है। तो फिर दादी की भी मौत हो जाती है तो भूआ अपने भतीजे का पालन पोषण करती है। एक एक करके सारे परिवार के जी खत्म होने लगते हैं। जदों घर दे विच कोई नहीं बचता तो फिर यह सोचा जाता है कि क्यों ना मनप्रीत का विआह किया जाए। तो छोटी उम्र के ही बाई मनप्रीत का विआह किया जाता है। तो विआह के 1 साल बाद ही भैन होर का एक्सीडेंट हो जाता है। सिर पर सट बजती है तो डॉक्टर हाथ खड़े कर जाते हैं कि यह बीमारी का कोई भी इलाज नहीं हो सकता। बाई होरी अज अपनी भूआ दे घरें रहिंदे है। अपने घर बार नूं जिंदे ला के अपने डंगर पशु बेच के बाई एम्स होस्पिटल बठिंडे तो अपनी घरवाली का इलाज करवा रहे हैं। भैन होर ने यह गल भी आखती कि मैं थोड़े ते बोझ हाँ, तुसी दूसरा विआह करवा लो, पर बाई होरी अज भी यह गल आखते हैं कि जे मैं तेरे नाल लाई है तो निभाऊंगा भी। ठीक हाँ हाँ ठीक है। मैं प्यार करदा हाँ करदा बहुत सच हाँ। अच्छा तू कर दी है मैनू हाँ हैं बहुत हुण भी इन्हां नूं हरेक वक्त छेड़दे रहना, मतलब सौण की कोशिश करदा हस के दिखा मैनू, जे नहीं हसदे मैं धक्के ना इन्हां दे कुत्तकदाड़ियां करदा भी तू हस के दिखा मैनू, हसदी वधिया लगदी है। ये फिर भी कई बार गुस्सा कर लगे, मैं इन्हां नूं कहिंदा पुत्त गुस्सा ना करिया कर, इन्हां नूं पुत्त पुत्त ही करदा रहना सारा दिन। मैं कहिंदा तू तां मेरा जवाक आ छोटा जिहा, कोई गल नहीं। जो वेखण गए थे ये जी जी मम्मी तो मुक्की पई, ये दुध पी जाए आपकी मम्मी का, असी चक इन्हों तो आपकी बुक्कल च पा लिया, वो खून आई जाए मूँह खाई दी नक्खा खाई दी। फिर ये नानके सदे असी उन्होंने सद्या भी आखन लगे भी तुम कुछ देता, असं आख्या भी नहीं असी कुछ नहीं दिता, असी चा नाल आपके भतीजे भी वेखण आए हैं। मैं इतों चल के वेखण गई इन्हों भी, मैं मेरे प्यो के घर मसा पोता हो गया देख लिया। मैं बाई मनप्रीत ने झोली च पा लिया हाँ झोली च पा लिया, ज्यों उदो झोली च पाया फिर मैं इन्हू 8 साल पालिया, आपके घर ना मुड़ के आई मैं उत्थे गई। ये डैडी जी 5 महीने बाद गुजर जाते हैं ਇਹਦੀ ਮੰਮੀ ਤੋਂ ਬਾਅਦ, ਇਹਦੀ ਮੰਮੀ ਤੋਂ ਬਾਅਦ ਜੀ ਹਾਂਜੀ। ਮਾਲਕਾਂ ਨੇ ਜਿਨ੍ਹਾਂ ਦੇ ਲੱਗਿਆ ਸੀ ਉਹਨਾਂ ਦੇ ਵੀ ਆਪਣੀ ਫੈਕਟਰੀ ਲੱਗਦੀ ਆ, ਅਤੇ ਆਇਓ ਆਪਾਂ ਗੰਗਾ ਨਗਰ ਵੀ ਸਮਾਨ ਫੜਾ ਕੇ ਆਈਏ। ਇੱਕ ਉਹਨਾਂ ਦਾ ਪਰਾਹੁਣਾ ਸੀ, ਇੱਕ ਮੇਰਾ ਭਰਾ ਸੀਗਾ, ਉਹਨਾਂ ਦਾ ਕੈਂਚੀਆਂ 'ਤੇ ਜਾ ਕੇ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ, ਜਿਹੜਾ ਉਹਨਾਂ ਦਾ ਪਰਾਹੁਣਾ ਸੀ ਉਹ ਬਚ ਗਿਆ ਅਤੇ ਮੇਰਾ ਭਾਈ ਮੁੱਕ ਗਿਆ। ਤਾਂ ਫਿਰ ਇਹਦੇ ਇੱਕ ਚਾਚਾ ਜੀ ਹੁੰਦੇ ਆ ਜੀ, ਉਸ ਤੋਂ ਬਾਅਦ ਅਸੀਂ ਉੱਥੇ ਰਹਿਣ ਲੱਗ ਗਏ ਨੇ ਵੀ ਜਾ ਕੇ ਇਹਨਾਂ ਨੂੰ ਪਾਲ ਪਲੋਸ ਵੀ, ਇਹਨੂੰ 1.5 ਮਹੀਨੇ ਦਾ ਸੀਗਾ ਜਦੋਂ ਇਹ ਪਾਲਿਆ ਜੀ। ਤਾਂ ਮੰਮੀ ਵੀ ਮੇਰੇ ਉੱਥੇ ਰਹਿਣ ਲੱਗ ਗਏ, ਅਸੀਂ ਵੀ ਉੱਥੇ ਰਹਿਣਾ। ਇੱਕ ਦਾ ਚਾਚਾ ਹੁੰਦਾ ਜੀ, ਉਹ ਵੀ ਜਾ ਕੇ ਜਾਂਦਾ ਆਪਦੇ ਸਹੁਰਿਆਂ ਦੇ ਜੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ। ਉਦੋਂ ਬਾਅਦ ਇਹਦੀ ਇੱਕ ਦਾਦੀ ਹੁੰਦੀ ਹੈ ਬਸ, ਉਹ ਪਾਲਦੀ ਹੈ। ਅੱਛਾ, ਅਤੇ ਤੁਹਾਡੀ ਤੁਹਾਨੂੰ ਭੂਆ ਪਾਲਦੀ ਆ, ਅਤੇ ਫਿਰ ਉਦੋਂ ਕਦੇ ਤੁਹਾਡੀ ਭੂਆ ਨੇ ਤੁਹਾਨੂੰ ਮਾਂ ਬਾਪ ਦੀ ਯਾਦ ਤਾਂ ਨਹੀਂ ਆਉਣ ਦਿੱਤੀ? ਨਹੀਂ ਜੀ, ਕਦੇ ਵੀ ਨਹੀਂ। ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ, ਮੈਂ ਤਾਂ ਮੰਮੀ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਭੂਆ ਜੀ ਨੂੰ, ਮੰਮੀ ਜੀ ਕਹਿੰਦੇ ਹੁੰਦੇ ਸੀਗੇ। ਮੇਰੀ ਮਾਂ ਨੂੰ ਮੈਂ ਆਖਦੀ ਮੈਂ ਕੰਮ ਕਰ ਲਊਂਗੀ, ਤੂੰ ਇਹਨੂੰ ਮਾਂ ਹੋਟੇ ਦੇਈ ਆ, ਰੋਈ ਇਹਨੂੰ ਰੋਣ ਲੱਗ ਦੇਵੀ। 10 ਸਾਲਾਂ ਦਾ ਹੋ ਗਿਆ, 8-10 ਸਾਲਾਂ ਦਾ ਹੋ ਗਿਆ, ਫਿਰ ਇਹਨਾਂ ਨੂੰ ਛੱਡ ਕੇ ਅਸੀਂ ਘਰੇ ਆ ਗਏ, ਫਿਰ ਹੁਣ ਭੂਆ ਕਹਿਣ ਲੱਗੇ ਅਸੀਂ। ਘਰ ਦੇ ਵਿੱਚ ਜੀ ਉਹ ਸਾਲ ਦੇ ਵਿੱਚ 3-4 ਮੌਤਾਂ ਇਕੱਠੀਆਂ ਹੋ ਜਾਣ ਤਾਂ ਘਰ ਖਤਮ ਹੋ ਜਾਂਦਾ ਸਰ। ਪਹਿਲਾਂ ਇਹਦੀ ਮਾਤਾ ਜੀ ਗੁਜ਼ਰ ਗਈ, ਫਿਰ ਇਹਦੇ ਡੈਡੀ ਜੀ ਗੁਜ਼ਰ ਗਏ ਜੀ, ਉਦੋਂ 5 ਮਹੀਨੇ ਬਾਅਦ ਇਹਦੇ ਚਾਚਾ ਜੀ ਗੁਜ਼ਰ ਗਏ, ਉਦੋਂ 5 ਮਹੀਨੇ ਬਾਅਦ ਮੇਰੇ ਨਾਨਾ ਜੀ ਗੁਜ਼ਰ ਜਾਂਦੇ। ਕੱਲ੍ਹ ਨਾਲ ਅਸੀਂ ਵਿਆਹ ਗਏ, ਅਸੀਂ ਵੇਖਣ ਗਏ ਨੇ ਸ਼ਗਨ ਪਾ ਲਿਆ, ਅਸੀਂ ਸਾਡੇ ਜਵਾਕ ਸੌਖੀ ਰੋਟੀ ਖਾਓ। ਅਸੀਂ ਨਾਨਕੀ ਜਾਂਦੇ ਹਾਂ ਪਹਿਲੀ ਵਾਰੀ ਮਿਲਣਾ, ਰਾਸਤੇ 'ਚ ਬਾਈਕ ਤੋਂ ਗਿਰ ਜਾਂਦੇ ਆ ਅਤੇ ਇਹਨਾਂ ਸਿਰ 'ਚ ਚੋਟ ਲੱਗਦੀ ਆ, ਪੱਥਰ ਪਿਆ ਹੁੰਦਾ, ਪੱਥਰ ਖੁੱਭ ਜਾਂਦਾ। ਫਿਰ ਮੈਂ ਆਪਦੇ ਨਾਨਕਿਆਂ ਦੇ ਘਰ ਲੈ ਜਾਂਦਾ, ਉੱਥੇ ਜਾ ਕੇ ਦੇਖਦਾ ਅਤੇ ਜਦੋਂ ਇਹਦੇ ਸਿਰ 'ਚ ਹੱਥ ਲਾਉਣਾ ਹੱਥ ਸਾਰਾ ਖੂਨ ਨਾਲ ਭੱਜ ਜਾਂਦਾ, ਮਤਲਬ ਵੀ ਪ੍ਰੋਬਲਮ ਉਦੋਂ ਬਾਅਦ ਸ਼ੁਰੂ ਹੋ ਗਈਆਂ ਬਸ। ਫਿਰ ਇਹਨਾਂ ਦਾ ਬੋਸ਼ਣ ਹੋ ਜਾਂਦਾ 2 ਵਾਰੀ, ਫਿਰ ਡੇਂਗੂ ਹੋ ਗਿਆ, ਫਿਰ ਮਲੇਰੀਆ। 10 ਦਿਨ ਠੀਕ ਰਹਿੰਦੇ ਸੀ, ਨਵੀਂ ਬਿਮਾਰੀ ਸ਼ੁਰੂ ਹੋ ਜਾਂਦੀ ਸੀ। ਹੁਣ ਜਿੱਦਾਂ ਦੀ ਇਹ ਵਿਚਾਰੀ ਬਹਿ ਕੇ ਸਾਲ ਕੇ ਸਹੀ ਰਹੇ, ਉਦੋਂ ਬਾਅਦ ਇਹਨੂੰ ਇਹੋ ਜਿਹੀਆਂ ਬਿਮਾਰੀਆਂ, ਇਹ ਤਾਂ ਸੱਟ ਲੱਗਣ ਨਾਲ ਸਿਰ 'ਤੇ, ਤਾਂ ਇਹਨੂੰ ਇਹੋ ਜਿਹੀਆਂ ਬਿਮਾਰੀਆਂ ਚੁੰਬੜੀਆਂ ਵੀ ਇਹ ਬਾਲ ਹੀ ਨਹੀਂ ਹੋ ਸਕੀ। 6 ਮਹੀਨੇ ਹੋ ਗਏ ਇਹਨੂੰ ਘਰੋਂ ਨਿਕਲੇ ਨੂੰ, ਘਰ ਨੂੰ ਤਾਲਾ ਲੱਗਿਆ ਹੋਇਆ ਜੀ। 2 ਕਮਰੇ ਇਹਦੇ ਕੋਲ ਵਿਚਾਰੇ ਕੋਲ ਬਹਿਣ ਨੂੰ ਉੱਥੇ ਜੀ। ਅਸੀਂ 2 ਗਾਈਆਂ ਰੱਖੀਆਂ ਸੀ, ਉਹ ਦੁੱਧ ਪਾ ਕੇ ਆਪਦਾ ਟਾਈਮ ਪਾਸ ਕਰਦਾ ਸੀ, ਉਹ ਵੀ ਛੱਡ ਛੜਾ ਦਿੱਤਾ। ਡਾਕਟਰਾਂ ਨੇ ਦੱਸਿਆ ਵੀ ਕਦੇ ਤਾਂ ਕਹਿ ਦਿੰਦੇ ਵੀ ਇਹਨੂੰ ਦੂਜੀ ਬਿਮਾਰੀ ਬਣ ਗਈ, ਕਦੇ ਕਹਿੰਦੇ ਉਦੋਂ ਬਾਅਦ ਇਹਦੇ ਵੀ ਤੁਸੀਂ ਬੀਕਾਨੇਰ ਲੈ ਜਾਓ, ਉਦੋਂ ਬਾਅਦ ਉਹ ਕਹਿੰਦੇ ਵੀ ਤੁਸੀਂ ਇਹਨੂੰ ਘਰੇ ਲੈ ਜਾਓ, ਇਹ ਤਾਂ ਖਤਮ ਹੈ।
25 ਸਾਲਾਂ ਦਾ ਤਾਂ ਹੋਇਆ ਪੁੱਤ ਸਾਰਾ ਹਜੇ ਇਹ ਸਾਰਾ ਹੋਇਆ ਹੀ 25 ਸਾਲਾਂ ਦਾ ਹਜੇ ਇਹ ਖੁਦ ਕਹਿ ਦਿੰਦੇ ਸੀਗੇ ਤੂੰ ਹੋਰ ਵਿਆਹ ਕਰਾ ਲਾ ਮੈਂ ਤਾਂ ਤੈਨੂੰ ਦੁੱਖ ਹੀ ਦਿੱਤਾ ਮੈਂ ਕਹਿੰਦਾ ਫਿਰ ਕੀ ਆ ਲੜਿਆ ਸੀਗਾ ਮੈਨੂੰ ਮੈਂ ਥੱਪੜੇ ਹੀ ਮਾਰਿਆ ਮੈਂ ਕਿਹਾ ਅੱਜ ਤਾਂ ਇਹ ਗੱਲ ਕਹਿ ਤੀ ਮੁੜ ਕੇ ਨਾ ਗਈ ਕੋਈ ਨਾ ਕਦੇ ਤਾਂ ਠੀਕ ਹੋਣੇ ਕਦੇ ਤਾਂ ਸੁੱਖ ਹੋਣਗੇ ਤੂੰ ਇਹੋ ਜਿਹੀ ਗੱਲ ਨਾ ਕਰਿਆ ਕਰ ਤੂੰ ਮੇਰੇ ਨਾਲ ਵਿਆਹੀ ਆ ਮੈਂ ਤਾਂ ਬਸ ਤੇਰੇ ਨਾਲ ਹੀ ਸਾਥ ਨਿਭਾਉਣਾ ਦੁੱਖ 'ਚ ਸਹੀ ਸੁੱਖ 'ਚ ਸਹੀ ਪਹਿਲਾਂ ਦਾਦੀ ਦੀ ਸੇਵਾ ਕੀਤੀ ਆ ਹੁਣ ਇਹਨਾਂ ਦੀ ਕਰੀ ਜਾਂਦੇ ਹਾਂ ਫਿਰ ਕੀ ਜ਼ੋਰ ਬਸ ਕਿਸਮਤ 'ਚ ਲਿਖਿਆ ਰੱਬ ਨੇ ਹੁਣ ਕਰਨਾ ਤਾਂ ਹੈਗਾ ਜੀ ਹੁਣ ਪੂਰੀ ਹੁਣ ਘਰ ਕੋਈ ਨਹੀਂ ਤਾਲਾ ਲੱਗਿਆ ਵਿਆ ਇੱਕ ਮਹੀਨਾ ਹੋ ਗਿਆ ਹੁਣ ਤਾਂ ਘਰ ਨਹੀਂ ਗਏ ਜਮਾਂ ਵੀ ਇਹਦੇ ਕੋਲ ਹੀ ਆ ਪਹਿਲਾਂ ਗੰਗਾਨਗਰ ਸੀ ਫਿਰ ਬੀਕਾਨੇਰ ਹੁਣ ਬਠਿੰਡੇ ਆਏ ਹਾਂ ਹੁਣ ਇੱਥੇ 15 ਦਿਨ ਹੋ ਗਏ ਹੁਣ ਇਹਨਾਂ ਦਾ ਚੱਲਿਆ ਫਿਰਿਆ ਵੀ ਨਹੀਂ ਹੁੰਦਾ ਚੱਕ ਕੇ ਬਾਹਰ ਅੰਦਰ ਲਿਜਾਨਾ ਕਰਦਾ ਇਹ ਲੜਦੇ ਰਹਿੰਦੇ ਹਜੇ ਮੈਨੂੰ ਪਰ ਮੈਂ ਕਦੇ ਨਹੀਂ ਗੁੱਸਾ ਕੀਤਾ ਇਹਦੀ ਗੱਲ ਦਾ ਖੇਤੀਬਾੜੀ ਕਰਦੇ ਸੀ ਨਾਲ ਗਾਈਆਂ ਲਿਆਇਆ ਸੀ ਡੈਰੀ ਦਾ ਕੰਮ ਸਟਾਰਟ ਕੀਤਾ ਸੀਗਾ ਜਦੋਂ ਦੇ ਇਹ ਬਿਮਾਰ ਹੋ ਗਏ ਫਿਰ ਇਹਨਾਂ ਨੂੰ ਮਤਲਬ ਹੋਸਪਿਟਲ ਲਿਆਉਣਾ ਪਿਆ ਪਿੱਛੇ ਕੋਈ ਪਸ਼ੂ ਸਾਂਭਣ ਵਾਲਾ ਨਹੀਂ ਸੀਗਾ ਫਿਰ ਉਹ ਗਾਈਆਂ ਵੀ ਖੇ ਖਰਾਬ ਹੀ ਹੋ ਗਈਆਂ ਇੱਕ ਵਧੀਆ ਆਪਦਾ ਦੋਨਾਂ ਹੱਸ ਖੇਡ ਕੇ ਟਾਈਮ ਪਾਸ ਕਰਦੇ ਸੀਗੇ ਮਤਲਬ ਸਭ ਕੁਛ ਖੇਰੂ ਖੇਰੂ ਹੋ ਗਿਆ ਕੁਛ ਵੀ ਨਹੀਂ ਬਚਿਆ ਘਰੇ ਡਾਕਟਰ ਸਾਹਿਬ ਨੇ ਖੁਦ ਆ ਕੇ ਕਿਹਾ ਸੀਗਾ ਕਹਿੰਦੇ ਕਿ ਵੀ ਅਸੀਂ ਕਿਤਾਬਾਂ 'ਚ ਪੜ੍ਹਿਆ ਅੱਜ ਤਾਂ ਵੀ ਇੰਨੇ ਕੇਅਰ ਕਰਨ ਵਾਲੇ ਲੋਕ ਵੀ ਹੁੰਦੇ ਪਰ ਤੈਨੂੰ ਦੇਖ ਕੇ ਲੱਗਿਆ ਵੀ ਹਾਂ ਅੱਜ ਵੀ ਇਹੋ ਜਿਹੇ ਲੋਕ ਹੈਗੇ ਆ ਦੁਨੀਆਂ 'ਤੇ ਉਹਨਾਂ ਨੇ ਵੀ ਕਿਹਾ ਵੀ ਸਲੂਟ ਹੈ ਸਾਨੂੰ ਬਹੁਤ ਔਖਾ ਬੰਦਾ ਇਹ ਦੁਨੀਆ ਅਤੇ ਮੈਂ ਇੰਨੀ ਜ਼ਿੰਦਗੀ ਆਪਦੀ ਮੈਨੂੰ 30-35 ਸਾਲ ਉਮਰ ਬਾਈ ਜੀ ਮੇਰੀ ਵੀ ਹੋਊਗੀ ਤਾਂ ਮੈਂ ਇਹੋ ਜਿਹਾ ਕੇਸ ਇੰਨਾ ਵਿਚਰਿਆ ਮੈਂ ਪਹਿਲੀ ਵਾਰ ਗਈ ਆਪਦੀ ਮੈਂ ਬਹੁਤ ਸਾਂਭੀ ਬਾਈ ਜੀ ਨੇ ਆਪਦੀ ਦਾਦੀ ਦੀ ਸੇਵਾ ਵੀ ਬਹੁਤ ਕੀਤੀ ਚੱਕ ਕੇ ਨਵਾ ਕੇ ਉਹਦੀ ਗੁੱਤ ਤਿੱਕਰ ਬਾਈ ਇਹਦੇ ਕੋਈ ਵੀਡੀਓ ਵੀ ਹੋਣੀ ਉਹਦੀਆਂ ਚੌੜ ਕਰਦੇ ਦੀਆਂ ਫਿਰ ਉਹਦੇ ਨੇ ਕਰਨਾ ਸੀ ਲਾੜ ਬਾੜ ਬਾਈ ਜੀ ਉਹਦਾ ਮਾਂ ਪਿਓ ਤਾਂ ਵਿਚਾਰੇ ਦਾ ਹੈ ਨਹੀਂ ਸੀਗਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਘੰਟ ਪੰਜਾਬੀ ਅੱਜ ਇੱਕ ਬਹੁਤ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਇੱਕ ਮਹੀਨੇ ਦਾ ਬੱਚਾ ਜਿਹੜਾ ਆਪਣੀ ਮਾਂ ਦਾ ਦੁੱਧ ਚੁੰਘਦਾ ਹੁੰਦਾ ਤਾਂ ਉਹਦੀ ਮਾਂ ਦੀ ਮੌਤ ਹੋ ਜਾਂਦੀ ਹੈ ਇੱਕ ਮਹੀਨੇ ਦੀ ਬੱਚੇ ਦੀ ਉਹ ਉਮਰ ਹੁੰਦੀ ਹੈ ਅਤੇ ਉਸ ਤੋਂ 5 ਮਹੀਨਿਆਂ ਬਾਅਦ ਹੀ ਜਦੋਂ ਮਾਂ ਗੁਜ਼ਰਦੀ ਹੈ ਤਾਂ 5 ਮਹੀਨਿਆਂ ਬਾਅਦ ਹੀ ਉਹਦੇ ਫਾਦਰ ਸਾਹਿਬ ਦੀ ਮੌਤ ਹੋ ਜਾਂਦੀ ਹੈ ਅਤੇ ਫਿਰ ਘਰ ਦੇ ਵਿੱਚ ਇਕੱਲੀ ਦਾਦੀ ਰਹਿ ਜਾਂਦੀ ਹੈ ਦਾਦੀ ਆਪਣੇ ਪੋਤੇ ਨੂੰ ਪਾਲਦੀ ਹੈ ਪਰ ਦਾਦੀ ਨੂੰ ਵੀ ਅੱਖਾਂ ਤੋਂ ਦੇਖਣੋਂ ਹਟ ਜਾਂਦਾ ਅਤੇ ਫਿਰ ਦਾਦੀ ਵੀ ਸਾਥ ਛੱਡ ਜਾਂਦੀ ਹੈ ਤਾਂ ਪੋਤਾ ਆਪਣੀ ਦਾਦੀ ਨੂੰ ਇੱਕ ਬੱਚਿਆਂ ਵਾਂਗ ਪਾਲਦਾ ਹੁੰਦਾ ਜਦੋਂ ਮੁੰਡਾ ਜਵਾਨ ਹੁੰਦਾ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਭੈਣ ਜਸਵੀਰ ਕੌਰ ਹੋਰੀ ਆਉਂਦੇ ਹੈ ਪਰ ਉਹ ਭੈਣ ਹੋਰਾਂ ਦਾ ਵੀ ਐਕਸੀਡੈਂਟ ਹੋ ਜਾਂਦਾ ਉਹਨਾਂ ਦੇ ਸਿਰ ਦੇ ਵਿੱਚ ਗੰਢਾਂ ਬਣ ਜਾਂਦੀਆਂ ਨੇ ਫਿਰ ਬਾਈ ਹੋਰਾਂ ਨੂੰ ਸਾਂਭਣ ਵਾਲਾ ਉਹਨਾਂ ਦੇ ਪਰਿਵਾਰ ਨੂੰ ਸਾਂਭਣ ਵਾਲਾ ਕੋਈ ਨਹੀਂ ਹੁੰਦਾ ਫਿਰ ਇੱਕ ਭੂਆ ਆਪਣੇ ਭਤੀਜੇ ਨੂੰ ਬੱਚਿਆਂ ਵਾਂਗ ਪਾਲਦੀ ਹੈ ਆਪਣੇ ਕੋਲ ਲੈ ਕੇ ਆਉਂਦੀ ਹੈ ਅਤੇ ਉਹਦਾ ਸਾਥ ਨਿਭਾਉਂਦੀ ਹੈ ਅੱਜ ਉਹ ਭੈਣ ਜਸਵੀਰ ਕੌਰ ਹੋਰਾਂ ਦੀ ਹਾਲਤ ਤੁਹਾਨੂੰ ਦਿਖਾਵਾਂਗੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਅੱਜ ਹੰਝੂ ਆਉਣੋਂ ਨਹੀਂ ਰੁਕ ਸਕਣਗੇ ਜਦੋਂ ਉਹ ਭੈਣ ਹੋਰਾਂ ਦੀ ਹਾਲਤ ਦੇਖੋਗੇ ਬਹੁਤ ਸਾਰੇ ਰਿਸ਼ਤੇ ਇਹੋ ਜਿਹੇ ਦੇਖੇ ਹੋਣਗੇ ਜਿੱਥੇ ਪਤਨੀਆਂ ਆਪਣੇ ਪਤੀ ਨੂੰ ਸਾਂਭਦੀਆਂ ਨੇ ਪਰ ਬਾਈ ਹੋਰੀ ਆਪਣੀ ਪਤਨੀ ਨੂੰ 3 ਸਾਲਾਂ ਤੋਂ ਸਾਂਭ ਰਹੇ ਆ ਜਦੋਂ ਭੈਣ ਹੋਰਾਂ ਦੇ ਸੱਟ ਲੱਗਦੀ ਹੈ ਤਾਂ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਘਿਰ ਜਾਂਦੇ ਆ ਪਰ ਅੱਜ ਹਾਲਤ ਐਸੀ ਹੈ ਕਿ ਬਹੁਤ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਤਾਂ ਭੂਆ ਹੋਰੀ ਆਪਣੇ ਭਤੀਜੇ ਦਾ ਸਾਥ ਦਿੰਦੇ ਆ ਭੂਆ ਕੁਲ ਹੀ ਬਾਈ ਇਸ ਵਕਤ ਰਹਿੰਦਾ ਹੈਗਾ ਘਰ ਦੇ ਵਿੱਚ ਹੋਰ ਕੋਈ ਵੀ ਨਹੀਂ ਆਪਣੇ ਘਰ ਨੂੰ ਤਾਲਾ ਮਾਰ ਕੇ ਬਾਈ ਹੋਰੀ ਅੱਜ ਆਪਣੀ ਭੂਆ ਕੋਲ ਬੈਠੇ ਆ ਉਮੀਦ ਇਹੀ ਹੈ ਕਿ ਮੇਰੀ ਪਤਨੀ ਠੀਕ ਹੋਊਗੀ ਸਾਡਾ ਹਰਿਆ ਭਰਿਆ ਪਰਿਵਾਰ ਹੋਊਗਾ ਅੱਜ ਪੂਰੀ ਕਹਾਣੀ ਬਾਈ ਮਨਪ੍ਰੀਤ ਅਤੇ ਭੈਣ ਜਸਵੀਰ ਕੌਰ ਹੋਰਾਂ ਦੀ ਅਤੇ ਉਹਨਾਂ ਦਾ ਪੂਰਾ ਪਰਿਵਾਰ ਭੂਆ ਹੋਰਾਂ ਦਾ ਪਰਿਵਾਰ ਸਾਰਾ ਸਾਡੇ ਨਾਲ ਮੌਜੂਦ ਹੈ ਅਤੇ ਇੱਕ ਵਾਰ ਬਾਈ ਹੋਰਾਂ ਨੂੰ ਦਿਖਾਊਂਗਾ ਕਹੂੰਗਾ ਕੈਮਰਾਮੈਨ ਨੂੰ ਕਿ ਇਹ ਸਾਰਾ ਪਰਿਵਾਰ ਦਿਖਾਇਆ ਜਾਵੇ ਉੱਧਰਲੇ ਪਾਸੇ ਬਾਈ ਹੋਰਾਂ ਦੇ ਭੂਆ ਜੀ ਦੇ ਬੇਟੇ ਇੱਧਰਲੇ ਪਾਸੇ ਉਹਨਾਂ ਦੇ ਭੂਆ ਹੋਰੀ ਅਤੇ ਇੱਧਰਲੇ ਪਾਸੇ ਭੈਣ ਜਸਵੀਰ ਕੌਰ ਹੋਰੀ ਅਤੇ ਇੱਧਰਲੇ ਪਾਸੇ ਬਾਈ ਮਨਪ੍ਰੀਤ ਹੋਰੀ ਬੈਠੇ ਆ ਮੇਰੀ ਮਾਤਾ ਇਹਨਾਂ ਨੂੰ ਵੇਖਣ ਜਾਂਦੀ ਜਦੋਂ ਜੀ ਅਸੀਂ ਇਹਨਾਂ ਨੂੰ ਮਨਪ੍ਰੀਤ ਦਾ ਜਨਮ ਹੋਇਆ ਹੁੰਦਾ ਤਾਂ ਅਸੀਂ ਮਹੀਨਾ ਡੇਢ ਮਹੀਨੇ ਬਾਅਦ ਸਾਡੇ ਰਿਵਾਜ਼ ਅਸੀਂ ਇਹਨੂੰ ਵੇਖਣ ਜਾਂਦੇ ਹਾਂ ਖੁਸ਼ੀ ਨਾਲ ਵੀ ਭਤੀਜਾ ਚਾਅ ਨਾਲ ਵੇਖਣ ਗਏ ਮੈਂ ਮੇਰਾ ਵੱਡਾ ਭਾਈ ਦੋਵੇਂ ਮੇਰੇ ਕਾਕੇ ਨਾਲ ਗਏ ਮੇਰੇ ਅਸੀਂ ਵੇਖਣ ਗਏ ਚਾਅ ਨਾਲ ਇਹਨੂੰ ਅਸੀਂ ਇਹ ਸ਼ਹਿਰ ਰਹਿੰਦੇ ਸੀਗੇ ਮੇਰਾ ਵੱਡਾ ਭਾਈ ਮੇਰੀ ਮੰਮੀ ਪਿੰਡ ਰਹਿੰਦੇ ਸੀਗੇ ਜੋ ਵੇਖਣ ਗਏ ਤਾਂ ਇਹ ਜੀ ਇਹਦੀ ਮੰਮੀ ਤਾਂ ਮੁੱਕੀ ਪਈ ਇਹ ਦੁੱਧ ਪੀ ਜਾਵੇ ਆਪਦੀ ਮੰਮੀ ਦਾ ਨਾਲ ਅਸੀਂ ਚੱਕ ਕੇ ਇਹਨੂੰ ਅਤੇ ਆਪਦੀ ਬੁੱਕਲ 'ਚ ਪਾ ਲਿਆ ਉਹਦੇ ਖੂਨ ਆਈ ਜਾਵੇ ਮੂੰਹ ਖਾਈ ਗਈ ਨੱਕਾਂ ਖਾਈ ਗਈ ਸਾਰੇ ਕੀ ਗੱਲ ਹੋ ਗਈ ਸੀ ਅਟੈਕ ਹੋ ਗਿਆ ਸੀ ਜੀ ਡਾਕਟਰ ਦੇ ਘਰ ਹੀ ਰਹਿੰਦੇ ਸੀ ਐਂ ਵੱਡਾ ਸਾਰਾ ਡਾਕਟਰ ਦਾ ਹਸਪਤਾਲ ਘਰ ਸੀਗਾ ਉਹਦੇ ਘਰ ਹੀ ਰਹਿੰਦੇ ਸੀਗੇ ਵੀ ਮੇਰਾ ਭਰਾ ਡਰੇਵਲੀ ਕਰਦਾ ਸੀਗਾ ਘਰ ਉੱਥੇ ਸ਼ਹਿਰ ਆਪਦੇ ਕੋਲ ਲੈ ਗਿਆ ਸੀਗਾ ਵੀ ਕੋਈ ਦਿੱਕਤ ਨਹੀਂ ਗੀ ਫਿਰ ਜੀ ਉਹਨੇ ਜੋ ਮੈਂ ਡਾਕਟਰ ਨੂੰ ਅਸੀਂ ਬਾਹਰ ਨਿਕਲ ਕੇ ਸੱਦਿਆ ਅਸੀਂ ਆਖਿਆ ਵੀ ਐਂ ਕਰਕੇ ਵੀ ਮੈਂ ਆਖਿਆ ਜੀ ਮੇਰੀ ਭਰਜਾਈ ਮੈਨੂੰ ਕੀ ਹੋ ਗਿਆ ਵੀ ਹੁਣ ਤਾਂ ਸਾਡੇ ਸਾਹਮਣੇ ਜਾਣੀ ਐਂ ਲੱਗੇ ਵੀ ਸਾਨੂੰ ਵੀ ਇਹ ਫਿਰਦੀ ਸੀ ਉਹ ਆ ਦੇਖੇ ਵੀ ਨਹੀਂ ਇਹ ਹੁਣ ਤਾਂ ਵੀ ਬਾਹਰ ਜਵਾਕ ਦੀ ਲੈਟਰੀਨ ਸੁੱਟ ਕੇ ਗਈ ਅਤੇ ਐਡੀ ਛੇਤੀ ਇਹਨੂੰ ਕੀ ਹੋ ਗਿਆ ਅਸੀਂ ਆਖਿਆ ਵੀ ਜਾਓ ਤੁਸੀਂ ਆ ਕੇ ਵੇਖ ਲਓ ਉਹ ਡਾਕਟਰ ਆ ਗਿਆ ਵੀ ਰਿਟਾਇਰਮੈਂਟ ਹੋਇਆ ਗਿਆ ਸੀਗਾ ਸਾਰੇ ਉਹਨਾਂ ਦਾ ਪਰਿਵਾਰ ਹੀ ਆ ਗਿਆ ਕੋਲ ਉਹਨਾਂ ਦੇ ਕਈ ਇੱਕ ਕਮਰੇ 'ਚ ਰਹਿੰਦੇ ਸੀ ਆ ਗਏ ਦੇਖੇ ਆਂਢ ਗੁਆਂਢ ਸਾਰਾ ਕੁਝ ਵੇਖ ਵੂਖ ਕੇ ਅਸੀਂ ਚੱਕ ਕੇ ਇਹਨਾਂ ਨੇ ਬੱਚਿਆਂ ਨੂੰ ਝੋਲੀ 'ਚ ਪਾ ਲਿਆ
ਕੇ ਮੇਰੇ ਭਰਾ ਨੂੰ ਅਸੀਂ ਇਹਨਾਂ ਨੇ ਮਾਲਕਾਂ ਨੂੰ ਫੋਨ ਕਰਿਆ, ਮਾਲਕਾਂ ਨੇ ਇਹਦੇ ਡੈਡੀ ਨੂੰ ਫੋਨ ਕਰਿਆ, ਰਾਤ ਨੂੰ 11-12 ਵਜੇ ਇਹਦਾ ਡੈਡੀ ਵੀ ਆ ਗਿਆ। ਫਿਰ ਵੀ ਜਦੋਂ ਅਸੀਂ ਜਦੋਂ ਮੇਰਾ ਭਾਈ ਆ ਗਿਆ ਬਾਹਰੋਂ ਗੱਡੀ ਲੈ ਕੇ ਆ ਗਿਆ, ਫਿਰ ਅਸੀਂ ਡਾਕਟਰ ਸੱਦਿਆ, ਬਿਧ ਭੂਸ਼ਣ ਡਾਕਟਰ ਆ ਸਾਦਲ ਸ਼ਹਿਰ ਦੇ ਵਿੱਚ, ਉਹਨੂੰ ਸੱਦਿਆ। ਉਹ ਆਉਂਦਾ ਕਿ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਇਹਨੂੰ ਅਟੈਕ ਹੋ ਗਿਆ। ਫਿਰ ਇਹਦੇ ਨਾਨਕੇ ਸੱਦੇ, ਅਸੀਂ ਉਹਨਾਂ ਨੂੰ ਸੱਦਿਆ ਵੀ ਤੁਸੀਂ ਵੀ ਆਓ ਵੀ ਕੀ ਆਈ ਕਰਕੇ। ਉਸ ਪਿੱਛੇ ਤਾਂ ਫਿਰ ਉਹ ਇਹ ਆਖਣ ਲੱਗੇ ਵੀ ਤੁਸੀਂ ਕੁਛ ਦੇ ਤਾ। ਅਸੀਂ ਆਖਿਆ ਵੀ ਨਹੀਂ, ਅਸੀਂ ਕੁਛ ਨਹੀਂ ਦਿੱਤਾ, ਅਸੀਂ ਚਾਅ ਨਾਲ ਆਪਦੇ ਭਤੀਜੇ ਨੂੰ ਵੀ ਵੇਖਣ ਆਏ ਹਾਂ। ਮੈਂ ਇੱਥੋਂ ਚੱਲ ਕੇ ਵੇਖਣ ਗਈ ਇਹਨਾਂ ਨੂੰ ਵੀ, ਮੈਂ ਮੇਰੇ ਪਿਓ ਦੇ ਘਰ ਮਸਾਂ ਪੋਤਾ ਹੋਇਆ ਵੇਖਿਆ ਵਾਂ, ਉੱਧਰੋਂ ਮੇਰਾ ਵੱਡਾ ਭਾਈ ਆਇਆ, ਅਸੀਂ ਦੋਵੇਂ ਭੈਣ ਭਰਾ ਆਏ, ਮੇਰੇ ਬੱਚੇ ਗਏ ਨਾਲ। ਚਲੋ ਉਹ ਤਾਂ ਜੋ ਪਰਮਾਤਮਾ ਨੇ ਕਰਤਾ, ਸਾਡੇ ਜਾਣ ਤੋਂ ਪਹਿਲਾਂ ਸਾਡੀ ਤਾਂ ਕੋਈ ਗੱਲ ਇਹਨਾਂ ਨਾਲ ਹੋਈ ਨਾ। ਮੇਰਾ ਭਾਈ ਕਹਿਣ ਲੱਗਾ ਵੀ, ਡਾਕਟਰ ਕਹਿਣ ਲੱਗਾ ਵੀ ਦੱਸੋ ਤੁਸੀਂ ਆਏ ਹਾਂ ਪਹਿਲਾਂ ਗੁੜਗੇ। ਬਾਈ ਨੂੰ ਆਖਣ ਲੱਗੇ ਬਾਈ ਤੂੰ ਆਇਆ, ਬਾਈ ਤੁਸੀਂ ਦੋਵੇਂ ਭੈਣ ਭਰਾ ਆਏ ਹਾਂ, ਕੀ ਗੱਲ ਹੋਈ ਆ ਵੀ ਉਹਨਾਂ ਨੂੰ? ਇਹਦੇ ਨਾਨਕੇ ਆਉਂਦੇ ਵੀ ਕੋਈ ਇਹਨੂੰ ਇਹਨਾਂ ਨੇ ਕੁਛ ਦੇ ਤਾ ਕਰਤਾ। ਡਾਕਟਰ ਕਹਿਣ ਜਿਨ੍ਹਾਂ ਦੇ ਘਰ ਰਹਿੰਦੇ ਸੀ ਉਹ ਡਾਕਟਰ ਕਹਿਣ ਲੱਗੇ ਵੀ ਨਹੀਂ, ਇਹ ਗੱਲ ਹੋ ਨਹੀਂ ਸਕਦੀ, ਇਹ ਬਾਹਰ ਹੀ ਨਹੀਂ ਇਹਨਾਂ ਨੇ ਖੋਲ੍ਹਿਆ ਗਾ, ਪਹਿਲਾਂ ਹੀ ਉਹ ਮੁੱਕੀ ਪਈ ਆ। ਇਹਨਾਂ ਨੇ ਬੱਚੇ ਨੂੰ ਚੱਕ ਕੇ ਆ ਵੀ ਝੋਲੀ 'ਚ ਪਾ ਕੇ ਅਤੇ ਬਾਹਰ ਨਿਕਲ ਕੇ ਇਹਨਾਂ ਨੇ ਸਾਨੂੰ ਸੱਦਿਆ, ਅਸੀਂ ਬਾਹਰ ਚੌਂਕੜੀ 'ਤੇ ਬੈਠੇ ਹਾਂ। ਬਾਹਰ ਨਿਕਲ ਕੇ ਅਸੀਂ ਇਹਨਾਂ ਦੇ ਕੋਲ ਆਏ ਹਾਂ ਅਤੇ ਕੋਲ ਆਉਂਦੇ ਇਹਦੇ ਵਿੱਚ ਕੁਛ ਨਾ, ਅਸੀਂ ਡਾਕਟਰ ਬੁਲਾ ਲਿਆ, ਡਾਕਟਰ ਆ ਗਿਆ, ਡਾਕਟਰਾਂ ਦਾ ਵੀ ਇਹਦੇ ਵਿੱਚ ਕੁਛ ਨਹੀਂ, 20 ਮਿੰਟ ਹੋ ਗਏ ਉਹਨੇ ਮੁੱਕੀ। ਅੱਛਾ, ਤੁਸੀਂ ਉਹ ਬਾਈ ਮਨਪ੍ਰੀਤ ਨੂੰ ਝੋਲੀ 'ਚ ਪਾ ਲਿਆ ਸੀ? ਹਾਂ, ਝੋਲੀ 'ਚ ਪਾ ਲਿਆ ਸੀ। ਚੱਲ ਜਿਉਂ ਉਦੋਂ ਝੋਲੀ 'ਚ ਪਾਇਆ, ਫਿਰ ਮੈਂ ਇਹਨੂੰ 8 ਸਾਲ ਪਾ ਲਿਆ, ਆਪਦੇ ਘਰ ਨਾ ਮੁੜ ਕੇ ਆਈ ਮੈਂ, ਉੱਥੇ ਹੀ ਰਹੀ ਪੇਕਿਆਂ ਘਰੀ। ਪੇਕਿਆਂ ਦੇ ਘਰੀ, ਪੇਕਿਆਂ ਦੇ ਘਰੇ ਫਿਰ ਮਾਂ ਐਡੀ ਵੀ ਬਜ਼ੁਰਗ ਵੀ ਸੀਗੀ ਵਿਚਾਰੀ, ਫਿਰ ਕੋਈ ਰੋਟੀ ਪਕਾਉਣ ਵਾਲਾ ਨਹੀਂ ਸੀ, ਇਹਨਾਂ ਨੂੰ ਕੋਈ ਸਾਂਭਣ ਫਲਾਉਣ ਵਾਲਾ। ਇਹ ਤਾਂ ਦੋ ਹੋ ਗਏ, ਇੱਕ ਕੁੜੀ ਗੁੱਡੀਆ ਸੀ ਇਹਦੀ ਭੈਣ ਡੂਰਕ ਸਾਲ ਦੀ, ਅਤੇ ਇੱਕ ਮੇਰਾ ਭਰਾ ਸੀ, ਇਹ ਮੇਰੀ ਮਾਂ ਐਡੀ ਵਿਚਾਰੀ ਵੀ ਹੈ ਨਹੀਂ ਸੀਗੀ ਸਾਂਭਣ ਨੂੰ। ਅੱਛਾ, 5 ਮਹੀਨੇ ਬਾਅਦ ਇਹਦੇ ਡੈਡੀ ਵੀ ਗੁਜ਼ਰ? ਹਾਂ, ਡੈਡੀ ਵੀ ਗੁਜ਼ਰ ਗਏ। ਗੱਡੀ ਭਾਣਾ ਮਾਲਕਾਂ ਦੇ ਜਿਨ੍ਹਾਂ ਦੇ ਲੱਗਿਆ ਸੀ, ਉਹਨਾਂ ਦੇ ਵੀ ਆਪਣੀ ਫੈਕਟਰੀ ਲੱਗਦੀ ਆ, ਅਤੇ ਆਇਓ ਆਪਾਂ ਗੰਗਾ ਨਗਰ ਵੀ ਸਮਾਨ ਫੜਾ ਕੇ ਆਈਏ। ਇੱਕ ਉਹਨਾਂ ਦਾ ਪ੍ਰਾਹੁਣਾ ਸੀ, ਇੱਕ ਮੇਰਾ ਭਰਾ ਸੀਗਾ, ਉਹਨਾਂ ਦਾ ਕੈਂਚੀਆਂ 'ਤੇ ਜਾ ਕੇ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ, ਜਿਹੜਾ ਉਹਨਾਂ ਦਾ ਪ੍ਰਾਹੁਣਾ ਸੀ ਉਹ ਬਚ ਗਿਆ ਅਤੇ ਮੇਰਾ ਭਾਈ ਮੁੱਕ ਗਿਆ। ਉਦੋਂ 5 ਮਹੀਨਿਆਂ ਬਾਅਦ ਹੀ? 5 ਮਹੀਨਿਆਂ ਬਾਅਦ ਹੀ, ਬਾਕੀ ਉਹਨਾਂ ਨੇ ਫਿਰ ਚੱਕਿਆ ਨਾ, ਉਹਨਾਂ ਨੇ ਆਪਦੇ ਪ੍ਰਾਹੁਣੇ ਨੂੰ ਲਿਆ ਕੇ ਅਤੇ ਦਾਖਲ ਕਰਤਾ ਵੀ ਸਾਡੇ 'ਤੇ ਕੇਸ ਨਾ ਆ ਜਾਵੇ, ਕੋਈ ਗੱਲ ਨਾ ਬਣ ਜਾਵੇ। ਦੂਜੇ ਦਿਨ ਤੜਕੇ ਜੀ ਸਾਨੂੰ ਉਹਨਾਂ ਨੇ ਪਤਾ ਕਰਿਆ, ਮੇਰਾ ਵੱਡਾ ਭਾਈ ਗਿਆ, ਮੈਂ ਗਈ, ਇਹਨਾਂ ਬੱਚਿਆਂ ਨੂੰ ਵੀ ਨਾਲ ਲੈ ਕੇ ਗਈ। ਉਹ ਆਉਂਦੇ ਤੁਸੀਂ ਸਿਆਣ ਲਓਗੇ ਇਹਨਾਂ ਨੂੰ? ਅਸੀਂ ਆਖਿਆ ਸਾਡਾ ਸੱਗ ਦਾ ਜੰਮਾ ਭਰਾ ਵੀ ਅਸੀਂ ਸਿਆਣਾਂਗੇ, ਪਰ ਬੇਸ ਅਰੂਪ ਹੋ ਗਿਆ। ਅੱਛਾ, ਅਤੇ ਬੇਬੇ ਫਿਰ ਜਦੋਂ ਘਰ ਦੇ ਵਿੱਚ ਇਹਦੇ ਡੈਡੀ ਦੀ ਵੀ ਮੌਤ ਹੋ ਗਈ, ਹਾਂ, ਇਹਦੀ ਪਹਿਲਾਂ ਮਾਤਾ ਵੀ ਗੁਜ਼ਰ ਚੁੱਕੀ ਸੀ, ਦਾਦੀ ਇਹਨਾਂ ਦੀ ਬਜ਼ੁਰਗ ਸੀ? ਹਾਂ, ਬਜ਼ੁਰਗ ਸੀ। ਫਿਰ ਮੈਂ ਰੋਟੀ ਟੁੱਕ ਕਰਿਆ 8 ਸਾਲ ਇਹਨਾਂ ਦਾ ਪਕਾ, ਆਪਦੇ ਬੱਚੇ ਨਾਲ ਲੈ ਕੇ, ਆਪਦੇ ਬੱਚੇ ਨਾਲ ਲੈ ਕੇ। ਫਿਰ ਇਹਦਾ ਚਾਚਾ ਸੀ ਇੱਕ ਛੋਟੀ ਉਮਰ ਦਾ, ਫਿਰ ਇਹਦੇ ਚਾਚੇ ਨੂੰ ਵਿਆਹਿਆ, ਫਿਰ ਅਸੀਂ ਆਪਦੇ ਮੈਂ ਆਪਦੇ ਘਰ ਆਈ, ਆਪਦੇ ਬੱਚੇ ਵੀ ਉੱਥੇ ਰੱਖੇ ਉਹਨਾਂ ਚਿਰ, ਇਹਨਾਂ ਨੂੰ ਵੀ। ਫਿਰ ਹੁਣ ਇਹਨਾਂ ਨੂੰ ਸਾਥ ਅਸੀਂ ਦਿੰਦੇ ਹਾਂ, ਹੋਰ ਕੋਈ ਨਹੀਂ ਦਿੰਦਾ। ਇਹਦੇ ਫਾਦਰ ਸਾਹਿਬ ਦੀ ਵੀਰੇ ਇੰਸੀਡੈਂਟ 'ਚ ਮੌਤ ਹੋ ਜਾਂਦੀ ਵੀਰੇ। ਇਹਦੇ ਡੈਡੀ ਜੀ ਗੱਡੀ ਚਲਾਉਂਦੇ, ਟਰੱਕ ਡਰਾਈਵਰ ਹੁੰਦੇ ਆ ਇੱਕ ਉਹ, ਤਾਂ ਛੁੱਟੀ ਦਾ ਦਿਨ ਹੁੰਦਾ ਐਤਵਾਰ ਦਾ ਜੀ, ਅਤੇ ਉਹ ਜਿਹਨਾਂ ਦੇ ਲੱਗਿਆ ਹੁੰਦਾ ਮਾਲਕ ਤੋਂ, ਕਹਿੰਦੇ ਵੀ ਆਪਣੀ ਇੱਕ ਗੰਗਾ ਨਗਰ ਫੈਕਟਰੀ ਆ, ਆਪਾਂ ਉੱਥੇ ਗੇੜਾ ਮਾਰ ਕੇ ਆਉਣਾ, ਤਾਂ ਉਹਨਾਂ ਦਾ ਜਿਹੜਾ ਨਾਲ ਪ੍ਰਾਹੁਣਾ ਹੁੰਦਾ ਅਤੇ ਉਹਨੂੰ ਉਭਾ ਦਿੰਦੇ ਆ ਜੀ। ਹੁਣ ਕਹਿੰਦੇ ਤੂੰ ਗੱਡੀ ਲੈ ਕੇ ਚੱਲ ਜਾ, ਅਤੇ ਆਉਂਦੇ ਵਾਕਿ ਉਹਨਾਂ ਦੀ ਇੰਸੀਡੈਂਟ ਹੋ ਜਾਂਦਾ ਜੀ। ਉਹ ਆਪਦਾ ਬੰਦਾ ਲੈ ਜਾਂਦੇ ਚੱਕ ਕੇ ਜੀ, ਜੋ ਇੰਸੀਡੈਂਟ ਹੋ ਜਾਂਦਾ ਕਾਰ ਦਾ, ਤਾਂ ਡਰਾਈਵਰ ਨੂੰ ਉਹ ਪਿਆ ਰਹਿਣ ਦਿੰਦੇ ਆ ਜੀ, ਤਾਂ ਉਹਨੂੰ ਇਹਨੂੰ ਪਿਆ ਰਹਿਣ ਦਿੰਦਾ। ਇੱਕ ਇਹਨਾਂ ਨਾਲ ਵਿਚਾਰਾ ਭਈਆ ਹੁੰਦਾ ਜੀ, ਨਾਲ ਹੈਲਪਰ ਗਿਆ ਹੁੰਦਾ, ਇਹ ਦੋਨੇ ਬੰਦੇ ਪਏ ਰਹਿੰਦੇ, ਅਤੇ ਰਾਤ ਨੂੰ ਮੀਂਹ ਪਈ ਜਾਂਦਾ ਸਰ, ਉਹ 'ਤੇ ਸਾਈ ਰਾਤ ਨਹੀਂ ਚੱਕਦਾ, ਤੜਕੇ ਕੋਈ 4 ਵਜੇ ਆ ਕੇ ਉਹਨਾਂ ਨੂੰ ਵੇਹਦਾ ਜੀ ਪੜਤਾਲ ਦਾ। ਇੱਕ ਹਫ਼ਤੇ ਬਾਅਦ ਉਹਨਾਂ ਦੀ ਫਿਰ ਉੱਥੇ ਜਾ ਕੇ ਮੌਤ ਹੋ ਜਾਂਦੀ ਜੀ। ਇਹਦੇ ਡੈਡੀ ਜੀ 5 ਮਹੀਨੇ ਬਾਅਦ ਗੁਜ਼ਰ ਜਾਂਦੇ ਆ ਜੀ, ਇਹਦੀ ਮੰਮੀ ਤੋਂ ਬਾਅਦ? ਇਹਦੀ ਮੰਮੀ ਤੋਂ ਬਾਅਦ ਜੀ, ਹਾਂਜੀ। ਤਾਂ ਫਿਰ ਇਹਦੇ ਇੱਕ ਚਾਚਾ ਜੀ ਹੁੰਦੇ ਆ ਜੀ, ਉਦੋਂ ਬਾਅਦ ਅਸੀਂ ਉੱਥੇ ਰਹਿਣ ਲੱਗ ਗਏ ਨੇ ਵੀ ਜਾ ਕੇ ਇਹਨਾਂ ਨੂੰ ਪਾਲ ਪੁਲਸ ਵੀ, ਇਹਨੂੰ 1.5 ਮਹੀਨੇ ਦਾ ਸੀਗਾ ਜਦੋਂ ਇਹ ਪਾਲਿਆ ਜੀ, 1.5 ਮਹੀਨੇ ਦਾ। ਤਾਂ ਮੰਮੀ ਵੀ ਮੇਰੇ ਉੱਥੇ ਰਹਿਣ ਲੱਗ ਗਏ, ਅਸੀਂ ਵੀ ਉੱਥੇ ਰਹਿਣਾ। ਇੱਕ ਇਹਦਾ ਚਾਚਾ ਹੁੰਦਾ ਜੀ, ਉਹ ਵੀ ਜਾ ਕੇ ਜਾਂਦਾ ਆਪਦੇ ਸਹੁਰਿਆਂ ਦੇ ਜੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਦੋਂ ਬਾਅਦ ਇਹਦੀ ਇੱਕ ਦਾਦੀ ਹੁੰਦੀ ਹੈ ਬਸ, ਉਹ ਪਾਲਦੀ ਹੈ ਸਰ। ਉਦੋਂ ਬਾਅਦ ਸਰ ਵੀ ਇਹਨੂੰ ਪਾਲਣ ਪਲੋਸਣ ਦੇ ਵਿੱਚ ਸਾਡੀ ਵੀ ਜ਼ਿੰਦਗੀ ਨਾਲ ਖਰਾਬ ਹੋ ਜਾਂਦੀ ਹੈ। ਅਸੀਂ ਜਾ ਕੇ ਇਹਨੂੰ ਉੱਥੇ ਪਾਲਦੇ ਕਰਦੇ ਹਾਂ ਜੀ, 7-8 ਸਾਲ ਸਾਡੀ ਵੀ ਇੱਥੋਂ, ਅਸੀਂ ਪਿਛੋਕੜ 'ਚੋਂ ਇੱਥੋਂ ਪਿੱਛੇ ਜਾ ਵੜੇ ਜੀ। ਤਾਂ ਉਦੋਂ ਬਾਅਦ ਅਸੀਂ ਇੱਥੇ ਆਉਂਦੇ ਹਾਂ 10 ਸਾਲਾਂ ਬਾਅਦ ਮੇਰੀ ਪੜ੍ਹਾਈ। 10 ਸਾਲ ਤੁਹਾਡੀ ਮਾਤਾ ਆਪਦੇ ਪੇਕੇ ਪਰਿਵਾਰ 'ਚ ਰਹਿੰਦੀ ਹੈ, ਆਪਣੇ ਭਤੀਜੇ ਨੂੰ ਪਾਲਦੀ ਹੈ? ਹਾਂ ਹਾਂਜੀ। ਮੇਰੀ ਪੜ੍ਹਾਈ ਮੈਨੂੰ ਵੀ ਬਹੁਤ ਦਿੱਕਤ ਆਈਆਂ ਜੀ, ਮੈਂ ਡਰਾਈਵਰੀ ਕਰਦਾ, ਤਾਂ ਮੈਨੂੰ ਲਾਇਸੈਂਸ ਬਣਾਉਣ ਵਿੱਚ ਮੇਰੇ ਕੋਲ ਸਰਟੀਫਿਕੇਟ ਰਾਜਸਥਾਨ ਦਾ ਸੀਗਾ ਜੀ, ਤਾਂ ਮੈਂ ਬਹੁਤ, ਅੱਜ ਵੀ ਮੈਂ ਸਾਈਨ ਹਿੰਦੀ 'ਚ ਕਰਦਾ ਜੀ, ਤਾਂ ਮੈਨੂੰ ਇੱਥੇ ਕੋਈ ਮੈਂ ਸਾਈਨ ਕਰਦਾ ਨਾ ਤਾਂ ਮੈਨੂੰ ਬੈਂਕ ਵਾਲੇ ਵੀ ਲਿਜਾ ਲੈਂਦੇ।
आधार कार्ड सारा कुछ तेरे को पंजाबी चा सारा हिंदी जी को कर दा हिंदी पढ़े अच्छा फिर भाई जदो उत्थे रहने हो उत्थे थोनू थोड़ी भूआ पाल दी है भाई हां जी ते फिर उदो कदे थोड़ी भूआ ने थोनू मां बाप दी याद तां नहीं आउण दित्ती नहीं जी कदे भी नहीं सान तां पता ही नहीं सी जी मैं तां मम्मी कहंदे हुंदे सी इन्हां नू भूआ जी नू मम्मी जी कहंदे हुंदे सी अच्छा छोटी उम्र सहुरी गया मुक गया घरों सीगी बहुत चंगी बुढ़ी सीगी फिर इन्हां दा चाचा एक बार गया वैसे ओनू सद्या सीगा ते फिर ओहदे सिर ओह भाई सी फिर इन्हां दी उन्होंने पालना पलूसना इन्हां दी करी पढ़ाया चल रोटी पानी खवाया जो इन्हां दा ब्याह हो गया फिर ये बखरे हो गए घर तों अच्छा चाचे ने थोनू पाले भाई उस वक्त हां बाद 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 उन्होंने पढ़ाया कीता इन्हां दी ताई जी दादी जी भी सी गई घर दे विच जी ओ साल दे विच तीन चार मौतां इकट्ठियां हो जाण तां घर खत्म हो जांदा सर पहला इहदी माता जी गुजर गई फिर इहदे डैडी जी गुजर गए जी उदों 5 महीने बाद इहदे चाचा जी गुजर गए तो उदू 5 महीने बाद मेरे नाना जी गुजर जाते मतलब 2 साल सारा इन्हों का घर खत्म हो जाता सर उस तो बाद इहनू असीं पढ़ा लिखा के उत्थे नू छड्डे आंदा जी तो उदू बाद असीं आ के आपदा कीता हुण इहनू इहदा ब्याह कीता सीगा जी अज तो 4 साल पहला जी तो असीं आखिया चलो हुण इहनू आपदा रोटी जोगा हो गया भी आपदा इहदा जीवन सौखा चलूगा जी हुण जिद्दां दी इह बेचारी बह के साल के सही रहे उदू बाद इहनू इहो जिहियां बीमारियां इहदा सट लगन नाल सर ते तां इहनू इहो जिहियां बीमारियां चुंबड़ियां भी इह बहाल ही नहीं हो सकी जी उदू बाद लै के अज 6 महीने हो गए इहनू घरों निकले नू सर 6 महीने हो गए एक साडे कोले किते किते लै जांदे आ हस्पीटल किते किते लै जांदे आ घर नू ताला लग्गिया होया जी 2 कमरे आ इहदे कोले बेचारे कोले बहन नू उत्थे जी पशु 2 गाईयां रखियां सी ओह दुध पा के आपदा टाइम पास करदा सीगा जी ओह भी छड छडातियां जी अच्छा बेबी फिर जदों बाई होरां दी दादी दी मौत हुंदी है जानी थोड़ी माता होरां दी मौत हुंदी है ठीक है जी तां उदों फिर बाई होरी कहंदे आ कि मैं अपनी दादी नू नवाऊंगा अपनी दादी दा हां आप मैं आप ही नवाऊंगा भी आप इहदे लीड़ा लत्ता पाउणा भी इन्हें ना ओदी आई जी बाई छड्डी आपदी दादी दी आप ढिड्डो भमदी भुखा रह जांदा है बड़ी भी ओदी हेल्प करी बड़ा ही इन्हें प्यार नाल रखी बड़ा इन्हें नमाया धवाया उन्हें गर्मी बिच दी बड़ा इन्हें कोई जिदे ये मुक गई वह उधर बहुत बुरे हाल होया इहदा बहुत क्योंकि कली दादी सी है ना कली दादी भी जो मम्मी डैडी मुक गए सी ओदी गोडी लग्या पिया सीगा मैं इन्हां दा धंधा भी करदी सी इहनू भी कोई जवाक नहीं दुध पिआउणा नहाउणा पींघे च पाउणा उहने हूटे देने मेरी माँ ने कोले बैठी ने आई इहदी भैण नू इहनू पता वी इह भी महीने दा सीगा मेरी माँ नू मैं आख दिंदी मैं कम कर लूँगी तू इहनू माँ हूटे दे जा रोई इहनू रोण ना दे मी माँ इहनू तू रोण ना दे जिहड़ी इहदी भैण सी उह रुड़दी फिरदी सी उहनू बाहर बाह बाहर तुरी फिरदी सी उह बाहर बाहर खुल्ला घर सी मेरे पेके दा उत्थे खेडदी फिरदी उहनू नहाना धोवाना 2-4 बच्चे नहाने धोने टिड्डी मसीत सारा धंधा करना अच्छा तो भाई चलो ये उम्मीद ना थोड़ा विह हों जो जवान होंने है ना पहला माँ का सुख नहीं देखा प्यो का सुख नहीं देखा है ना चलो भी एक पत्नी मिलूगी चंगी घर बार सामभलूगी है ना तो फिर कल करी सी पता सी कल ना असी विह लिया असी वेखन गया ने सगन पा लिया असी साढ़े जवाक सौखी रोटी खाऊगा असी गई सी अच्छा तो फिर भाई जो ब्याह हो जाता किन्ने टाइम बाद प्रॉब्लम आँदी है की प्रॉब्लम आँदी है ये 6-7 महीनों बाद आँदी है जी असं नानकी जाने पहली बार मिलना रास्ते जे बाइक तो गिर जाते हैं एकदम बाइक भी मतलब हौली होंगी है तो बाइक तो बैठे बैठे पिछे एकदम इन्हें चक्कर आता गिर जाते हैं इन्हें सिर चोट लगती है पत्थर पिया हों पत्थर खुब जाता उस टाइम बेहोश हो जाते हैं फिर मैं आपके नानकियों के घर लै जाने उत्थे जाके देखदा तो जो सिर च हथ लाना हाथ सारा खून ना भेजे जाता फिर उत्थे डॉक्टर तो टांके लवाने उदू बाद फिर मतलब भी प्रॉब्लम उदू बाद शुरू हो गई बस उदू बाद ठीक नहीं रहे फिर इन्हों का बोशन हो जाता 2 बारी फिर डेंगू हो गया फिर मलेरिया पीलिया मतलब ये तो नॉर्मल चीज़ें सी मतलब भी 10 दिन ठीक रहिंदे सी नवी बीमारी शुरू हो जाती सी फिर जो मेरी दादी जी गुजरी है उदू बाद इन्हों का पेंडस का नाड़ का ऑपरेशन करवाया उदू बाद फिर इन्हें स्किन प्रॉब्लम हो गई सी सारी स्किन लह गई सी इन्हों की चमड़ी जो मतलब थले खून निकल लग गया सी उदो फिर एडमिट रखा इन्होंने 15 दिन अच्छा तो भाई माता होरी दसते हैं कि चाचा असी विह करिया सी है ना कि चलो इन्हें माँ प्यो का सुख नहीं देखा दादी का किसी का सुख नहीं देखा कि इन्हें घर वाली सुख दूगी है ना हाँ जी सर ਕਰਿਆ ਤਾਂ ਸਰ ਚੰਗੇ ਵਾਸਤੇ ਸੀਗਾ ਜੀ ਪਰ ਕੀ ਪਤਾ ਜੋ ਕਿਸੇ ਦੇ ਕਰਮਾਂ 'ਚ ਨਹੀਂ ਸੁੱਖ ਲਿਖਿਆ ਤਾਂ ਪਰਮਾਤਮਾ ਬੰਦੇ ਨੂੰ ਬਹੁਤ ਔਖਾ ਬੰਦਾ ਇਹ ਦੁਨੀਆ ਅਤੇ ਮੈਂ ਇੰਨੀ ਜ਼ਿੰਦਗੀ ਆਪਦੀ ਮੈਨੂੰ
35 साल उम्र बाई जी मेरी भी होगी होगी तो मैं यह केस इन्ना बिच रहा मैं पहली बार वेखना आपकी जिंदगी। अच्छा बाई होरी आपकी दादी जो देखो हट गए इन्ने वराग च। हाँ जी तो फिर इन्होंने आप ही सामभ है। हाँ बहुत सामभी बाई जी ने आपकी दादी की सेवा बहुत की चक के नमा के गुत तक करवाई कोई वीडियो भी होनी चौड़ कर दे दी फिर ने करना लाड़ बाड़ बी जो माँ प्यो का बचरे का है नहीं तो ये वास्ते किया कुड़ी भी चंगी सी पैनिया भी कुड़ी भी नाल बहुत सामभदी सी पर हूँ इन बेचारे इन्नी तकलीफ है। 3 महीने तो मैं ला के आया को हॉस्पिटल गंगानगर पर हूँ आपके को बी हूँ दिहाड़ीदार बंदे यार नहीं लौट आ सारा दिन। अच्छा तो फिर इन्होंने घर में जो बी होरी दसते हैं कि स्किन की प्रॉब्लम होगी अगे दर अगे प्रॉब्लम आई। हाँ जी सर तो फिर ये एकदम कि प्रॉब्लम होगी कि बिल्कुल सुकन लग गए जंजे पर पै गए बिल्कुल बी ए तो भीर जी डॉक्टर ने ही दस भी कद कह देंगे भी इन दूजी बीमारी बन गई कदे कह देंगे उदू बाद बीकानेर लै जाओ तो बीकानेर इनू दाखिल रखे महीने वगू बीकानेर लाए है तो उदू बाद कहें भी तुम इनू घरें ले जाओ ये तो खत्म है फिर उतो भी नहीं रहा भी मैं असं आखिया भी तू बठिंडे लै गया सू दस पाई भी उ चंगे डॉक्टर आ बठिंडे लैके गए असं फिर बठिंडे जाके जा बोली डूढ़ महीना तो भी बोली महीना तो भी रोटी ना पानी कुछ भी। अच्छा भैया किन्ने टाइम हो गए बाई नूं तुहाडे कोल इत्थे आए इत्थों वीरे घट्टो घट 5-6 महीने तो ज्यों ये असल तो यार आउंदा जांदा रहिंदा साडे कोल असीं दुख तकलीफ दे विच जिन्ना सथ हुंदा बाई संजोग असीं इहदा करदे आं कोई असीं दुद्ध दुद्ध पा के टाइम पास करदे आं कोई जिन्ना साडे कोल पैसा हुंदा इहनूं पैसे टके दे वी उन्नी असीं आपदी मदद करदे आं। अच्छा भाई जो भैन होरी मंजे ते पै जांदे है ना। हां जी ते बाई तुसीं सेवा करदे हो मनप्रीत इहनां दी है ना। हां जी ते एक बच्चिया वांगू इन्हां दा साथ दिंदे हो बच्चिया वांगू साथ निभाउंदे हो तुहाडी कोई उम्र भी इन्नी ज्यादा नहीं है ना। सही गल है से 25 सालां दा तां होया पुत सारा हजे ही। अच्छा सारा होया ही 25 सालां दा हजे ही। ਤੁਸੀਂ ਪਹਿਲਾਂ ਵਿਆਹ ਕਰ ਲਿਆ? ਹਾਂ ਵਿਆਹ ਕਰ ਲਿਆ ਸੀ ਆਖਿਆ ਵੀ ਪਹਿਲਾਂ ਚੱਲ ਵੀ ਆਪਦਾ ਮਸ਼ਹੂਰ ਆ ਚੱਲ ਇਹਦੀ ਭੈਣ ਸੀ ਉਹ ਤਾਂ ਵਿਆਹ ਕਰਤਾ ਸੀ ਕੁੜੀਆ ਵਿਆਹ ਕਰਤਾ ਸੀ ਸਾਲ ਡੇਢ ਸਾਲ ਬਾਅਦ ਇਹਦਾ ਵੀਰੇ ਵਿਆਹ ਕਰਤਾ। ਪਹਿਲਾਂ ਜੀ ਭੈਣ ਦਾ ਵਿਆਹ ਕਰਤਾ ਸੀ ਫਿਰ ਉਹ ਕਰਤਾ ਰੋਟੀ ਪਾਣੀ ਤੋਂ ਬੱਚਾ ਬਾਂਝਾ ਫਿਰ ਵੀ ਆ ਹੁਣ ਅਕਸਰ ਵੀ ਆਪਦਾ ਘਰ ਸਾਥੋਂ ਵੀਰੇ ਨਹੀਂ ਨਾ ਚਿਰ ਛੱਡਿਆ ਜਾਂਦਾ। ਅਸੀਂ ਆਏ ਵਿਆਹ ਕਰ ਫਿਰ ਬਾਈ ਜਦੋਂ ਐਕਸੀਡੈਂਟ ਹੋ ਜਾਂਦਾ ਤੁਹਾਨੂੰ ਬਾਈ ਹੋਰੀ ਫੋਨ ਕਰਦੇ ਆ ਕਿ ਮੇਰੀ ਗੱਲਬਾਤ ਸੁਣੋ ਜਾਂ ਮੇਰੀ ਵੀ ਜਸਵੀਰ ਦਾ ਐਕਸੀਡੈਂਟ ਹੋ ਗਿਆ ਹੈ ਨਾ ਹੁਣ ਇਹਨੂੰ ਸਾਂਭੋ। ਗਿਆ ਸੀ ਵੀਰੇ ਛੋਟਾ ਮੁੰਡਾ ਆਪਣਾ ਗਿਆ ਜਿਉਂ ਇਹ ਗੰਗਾਨਗਰ ਲੈ ਗਏ ਵੀ ਇਹਦੇ ਸਿਰ ਤੁਸੀਂ ਜਾਂਦੇ ਹੋ ਫਿਰ ਉਸ ਵਕਤ? ਹਾਂ ਗਏ ਕੋਲੇ ਛੋਟਾ ਮੁੰਡਾ ਗਿਆ ਸੀ ਇਹਦਾ ਭਰਾ ਫਿਰ ਮੈਂ ਨਾਲ ਕਰਦਾ ਰਹਿਣਾ ਕੰਮ ਧੰਦਾ ਨਾਲ ਉਹ ਜਾ ਵੜਦਾ ਜੀ ਮੇਰੇ ਕੋਲੇ ਨਾਲ ਟਾਈਮ ਹੋਵੇ ਨਾ ਉਸ ਵਕਤ ਜਦੋਂ ਇਹ ਫੋਨ ਕਰਦੇ। ਹਾਂਜੀ ਹਾਂਜੀ ਛੋਟਾ ਮੁੰਡਾ ਗਿਆ ਗੁਰਵਿੰਦਰ ਮਿੱਥੋਂ ਛੋਟਾ ਜੀ ਉਹ ਗਿਆ ਸੀਗਾ ਜੀ ਜਾਣਾ ਪੈਂਦਾ ਪਰ ਮੈਂ ਹਸਪੀਟਲ ਲਾਲਗੜ੍ਹੀ ਹਸਪੀਟਲ ਦੇ ਵਿੱਚ ਇਹਨੂੰ ਦਾਖਲ ਰੱਖਿਆ ਉਦੋਂ ਮੈਂ ਲਗਾਤਾਰ ਰਹਿ ਕੇ ਆਇਆ ਇਹਦੇ ਕੋਲੇ ਜੀ। अच्छा तो फिर भाई जदों ये बीमार हो जाते बिल्कुल मंजे पर पै जाते हैं क्योंकि लोगों के मूँह भाई कोई भी नहीं फड़ सकता बीमार मुंडा ये गल असी बहुत देखी थोड़े परिवार के एक तो भूआ ने भतीजे गल ना ला के रखे अपने बच्चों वगू पाल रही है भी बई अपनी भूआ के घरें बैठा है ना तो एक गल ये भी आ कि इन्होंने ਭੈਣ ਹੋਰਾਂ ਦਾ ਸਾਥ ਨਹੀਂ ਛੱਡਿਆ? ਨਹੀਂ ਨਹੀਂ ਛੱਡਿਆ ਬਹੁਤ ਮੁੰਡਾ ਆ ਵੀ ਅਸੀਂ ਵੀ ਇਹਨੂੰ ਭਰਾਵਾਂ ਨੂੰ ਸਮਝਦੇ ਹਾਂ ਅਤੇ ਗਾਂ ਇਹ ਵੀ ਇਹਨੂੰ ਬਹੁਤ ਕੇਅਰ ਕਰ ਰਿਹਾ ਬੰਦਾ ਮੈਂ ਇਹੀ ਤਾਂ ਤੁਹਾਨੂੰ ਕਹਿ ਰਿਹਾ ਵੀ ਇੰਨੀ ਮੈਂ ਕੇਅਰ ਕਰਦਾ ਕੋਈ ਬੰਦਾ ਨਹੀਂ ਦੇਖਿਆ ਕਦੇ। ਫਿਰ ਬਾਈ ਉਹ ਦਿਮਾਗ 'ਚ ਖਿਆਲ ਨਹੀਂ ਆਇਆ ਹੈਗਾ ਕਦੇ ਲੋਕਾਂ ਨੇ ਇਹ ਗੱਲਾਂ ਭਰੀਆਂ ਹੋਣ ਕਿ ਤੂੰ ਤਾਂ ਜਵਾਨ ਆ ਹੈ ਨਾ ਹੋਰ ਵਿਆਹ ਕਰਾ ਸਕਦਾ ਚਲੋ ਇਹਨੂੰ ਸਾਂਭੀ ਜਾਏ ਨਾਲ ਨਾਲ ਵੀ ਤੂੰ ਹੋਰ ਵਿਆਹ ਕਰਾ ਲਾ। ਹਾਂਜੀ ਕਹਿੰਦੇ ਆ ਬਥੇਰੇ ਜੀ ਪਰ ਨਹੀਂ ਕਦੇ ਮਾਣੀ ਨਹੀਂ ਅੱਕਿਆ ਜੀ ਇਹ ਛੱਡਦਾ ਨਹੀਂ ਸਾਥ ਯਾਰ ਮੈਂ ਇਹਦਾ ਸਾਥ ਨਹੀਂ ਛੱਡਦਾ। ਹਾਂਜੀ ਅੱਛਾ ਇਹ ਖੁਦ ਕਹਿ ਦਿੰਦੇ ਸੀਗੇ ਤੂੰ ਹੋਰ ਵਿਆਹ ਕਰਾ ਲਾ ਵੀ ਮੈਂ ਤਾਂ ਤੈਨੂੰ ਦੁੱਖ ਹੀ ਦਿੱਤਾ ਮੈਂ ਕਹਿੰਦਾ ਫਿਰ ਕੀ ਆ ਕੋਈ ਨਾ ਕਦੇ ਤਾਂ ਠੀਕ ਹੋਣੇ ਕਦੇ ਤਾਂ ਸੁੱਖ ਹੋਣਗੇ ਤੂੰ ਇਹੋ ਜਿਹੀ ਗੱਲ ਨਾ ਕਰਿਆ ਕਰ ਤੂੰ ਮੇਰੇ ਨਾਲ ਵਿਆਹੀ ਆ ਮੈਂ ਤਾਂ ਬਸ ਤੇਰੇ ਨਾਲ ਹੀ ਸਾਥ ਨਿਭਾਉਣਾ ਦੁੱਖ 'ਚ ਸਹੀ ਸੁੱਖ 'ਚ ਸਹੀ ਜੇ ਤੇਰੇ ਦੁੱਖ ਆਏ ਫਿਰ ਕੀ ਕੱਲ੍ਹ ਨੂੰ ਸੁੱਖ ਵੀ ਆਉਣਗੇ ਠੀਕ ਹੋਊਗੀ ਕੁਛ ਨਹੀਂ ਤਾਂ ਹੌਂਸਲਾ ਰੱਖ ਮੈਂ ਸਾਂਭ ਲੂੰਗਾ ਰੋਟੀ ਪਾਣੀ ਵੀ ਆਪ ਹੀ ਖਵਾ ਦਿੰਦਾ ਸੀਗਾ ਆਪੇ ਪਕਾ ਕੇ ਉੱਥੇ ਹੁੰਦਾ ਸੀ ਉਦੋਂ ਰੋਟੀ ਕੌਣ ਦਊਗਾ ਮੈਂ ਕਿਹਾ ਮੈਂ ਆਪੇ ਦਊਂਗਾ ਇਹਨੂੰ ਪੁੱਛਿਆ ਤੈਨੂੰ ਰੋਟੀ ਕਿਹਨੇ ਦਿੱਤੀ ਇਹ ਕਹਿੰਦੀ ਇਹੇ ਆਹ ਬੈਠੀ ਆ ਮੇਰੀ ਮਾਂ ਕਹਿੰਦੀ ਇਹ ਇਹਨੇ ਰੋਟੀ ਪਕਾ ਕੇ ਦਿੱਤੀ ਕਹਿੰਦੀ ਹਾਂਜੀ ਕਹਿੰਦੀ ਇਹੇ ਇਹਨੇ ਪਰੌਂਠੇ ਲਾ ਕੇ ਦਿੱਤੇ ਸੀ ਉਹ ਕਹਿੰਦੀ ਤੂੰ ਤਾਂ ਭਾਗਾਂ ਵਾਲੀ ਹੈ ਅੱਜ ਕੱਲ੍ਹ ਤਾਂ ਪਾਣੀ ਦਾ ਗਲਾਸ ਨਹੀਂ ਫੜਾਉਂਦਾ ਤੈਨੂੰ ਰੋਟੀ ਲਾ ਕੇ ਦਿੰਦਾ ਇੰਨੀ ਕੇਅਰ ਕਰਦਾ ਤੁਹਾਡੀ। ਅੱਛਾ ਜਦੋਂ ਤੁਸੀਂ ਇਲਾਜ ਕਰਾਉਂਦੇ ਸੀ ਉਦੋਂ ਡਾਕਟਰ ਨੇ ਵੀ ਤੁਹਾਨੂੰ ਆਖਤਾ ਸੀਗਾ ਕਿ ਬਈ ਅਸੀਂ ਕਿਤਾਬਾਂ 'ਚ ਇਹ ਗੱਲਾਂ ਪੜ੍ਹਦੇ ਸੀ ਪਰ ਤੂੰ ਅੱਜ ਮਿਸਾਲ ਦੇਖ ਲਈ। ਹਾਂਜੀ ਹਾਂਜੀ ਆ ਹੁਣ ਜਦੋਂ ਬਠਿੰਡੇ ਐਮਜ ਹੋਸਪਿਟਲ 'ਚ ਡਾਕਟਰ ਸਾਹਿਬ ਨੇ ਖੁਦ ਆ ਕੇ ਕਿਹਾ ਸੀਗਾ ਕਹਿੰਦੇ ਕਿ ਵੀ ਅਸੀਂ ਕਿਤਾਬਾਂ 'ਚ ਪੜ੍ਹਿਆ ਅੱਜ ਤਾਈਂ ਵੀ ਇੰਨੇ ਕੇਅਰ ਕਰਨ ਵਾਲੇ ਲੋਕ ਵੀ ਹੁੰਦੇ ਆ ਪਰ ਤੈਨੂੰ ਦੇਖ ਕੇ ਲੱਗਿਆ ਵੀ ਹਾਂ ਅੱਜ ਵੀ ਇਹੋ ਜਿਹੇ ਲੋਕ ਹੈਗੇ ਆ ਦੁਨੀਆਂ 'ਤੇ ਉਹਨਾਂ ਨੇ ਵੀ ਕਿਹਾ ਵੀ ਸਲੂਟ ਹੈ ਤੁਹਾਨੂੰ ਵੀ
रब छेती छेती ठीक करे, थोड़ी अरदास सुने, वधिया ठीक होके घरे जाओ तुसी। इन्नी मतलब केयर कोई नहीं देखा मैं करदा जिन्नी तुसी कर रहे हो। कदे साथ छड्ड जांदे आ, कदे थोड़ा लोक तां थोनू कहंदे होणगे कि साथ छड्डदे, फिर वो ख्याल इन्ने इन्ने पक्के अपने इरादे दे किवें रहे कि नहीं ये साथ नहीं छड्डना ना कदे टुटूगा ये साथ? नहीं बस सोच ही आया जी अपनी छड्डने दा। हांजी पहलां दादी दी सेवा कीती आ, हुण इन्हां दी करी जांदे आ। फिर की जोर बस किस्मत च लिखिया रब ने, हुण करना तां हैगा ही। हॉस्पिटल च भी मैं लिया सारे जिन्ने मतलब नाल आले बेड मरीज सीगे भी ऐ कहिंदे सीगे भाई यार सलूट आ तैनू एनी कोई नहीं करदा, कहिंदे सी तेरे नाल कोई बुढ़ी नहीं आई कोई आया नहीं गा तू कला किवें सांभ लूंगा। मैं सांभ लूंगा कुछ नहीं होंगे मैंने की होया सांभ नूं फिर की। अच्छा तो भाई केड़ी इह जी गल रहिंदी है थोड़े दिमाग च कि थोड़ी मन च ख्याल ही नहीं आता जिवें तुसीं कहिंदे हो कि मैं तो कदे अके ही है नहीं गा? बस कोई गल नहीं सोच ही है जी, बस प्यार ही इन्ना साडा दोनों का। हाँ जी ये लड़ते रहिंदे हजे मैनू पर मैं कदे नहीं गुस्सा किया इहदी गल दा। अच्छा जदों इन्हां ने तुहानूं इह गल आखी सी कि तुसीं विआह करा लो मैं तां तुहानूं दुख दित्ते आ, ते फिर उदों तुसीं इहनूं झटकिया भी सी? हाँ जी लड़िया सी मैनू, मैं थप्पड़े ही मारा, मैं अज तो यह गल कहती मुड़ के ना गई। अच्छा हाँ जी भाई किवें देखते हो प्यार की मिसाल में? ये तो बंदा कहिंदे होर कुछ ना मिले दवा दारू भी ना मिले एक प्यार मिल जाए तो बंदा तंदुरुस्त हो जाता है ना, ये मिसाल में किवें देखते हो थोड़े भाई दी? बहुत वधिया भाई यार भी जिन्हों चरा इन्नी केयर कर, मैं थोड़ा पहले क्या भी इन्नी केयर कर रहा बंदा कोई नहीं मैंने जिंदगी देखा भी इन्ने बंद दुख आने के बावजूद भी बंदा पहले भी 10 साल सामभिया बेचारे ने तो उन्होंने भी डैथ हो जाती तो उदू बाद देख लो इन घट्टो घट 3 साल लंघ तो हो ही गया हूँ 6 महीने तय मिला 6 महीने तो हॉस्पिटल कदे बंदा बोर ही हो जाता फिर भी इतने भी हूँ आता बेचारे चक के ले जाता बाथरूम नहा करता ता भी ਨਾਲ ਮਾਤਾ ਵੀ ਐਂ ਤਾਂ ਹੈਲਪ ਕਰਾਉਂਦੀ ਹੈ ਵਿਚਾਰੀ। ਅੱਛਾ ਵੀ ਚੱਕਦੇ ਧਰ ਦਿਓ ਨਵਾਉਣਾ ਖਾਣਾ ਸਾਰਾ ਤੁਸੀਂ ਕਰਦੇ ਹੋ? ਹਾਂਜੀ ਇਹ ਹੀ ਕਰਦਾ, ਰਾਤ ਨੂੰ ਵੀ ਠਾ ਲੈਂਦੀ ਕਈ ਵਾਰੀ, ਰਾਤ ਨੂੰ ਵੀ ਚੱਕ ਕੇ ਲਿਆਉਣਾ ਪੈਂਦਾ, ਐਂ ਨਹੀਂ ਵੀ ਸਵੇਰ ਹੁਣ 3-4 ਵਾਰੀ ਕਹਿਤਾ ਇਹਨਾਂ ਨੇ ਮੈਨੂੰ ਬਾਥਰੂਮ ਜਾਣਾ ਲੈ ਕੇ ਜਾਓ ਤੇ ਮੈਂ ਲੈ ਕੇ ਆਉਂਦਾ, ਐਂ ਨਹੀਂ ਵੀ ਅੱਕ ਗਿਆ 2-2 ਵਾਰੀ ਠਾਈ ਜਾਂਦੀ ਹੈ ਮੈਨੂੰ ਕਈ ਇੰਨੀ ਉਹਦੇ ਨਾਲ ਦੇ ਨਾਲ ਹੀ ਖੜਾ ਜਮਾਂ ਇਹਨੂੰ ਖਿਆਲ ਹੀ ਨਹੀਂ ਆਉਂਦਾ, ਮੈਂ ਸਕੂਨ ਜਿਹਾ ਮਿਲਦਾ ਹੈ ਵੀ ਸੇਵਾ ਕਰਨ ਦਾ ਵਧੀਆ ਲੱਗਦਾ ਹੈਗਾ ਕੇਅਰ ਕਰਦਾ ਇਹਨਾਂ ਦੀ। अच्छा भाई कमाई का साधन की रहा है? तुम घर ताले ला रखे जिंदे ला रखे भूआ को बैठे हो इलाज लिए है ना बठिंडे इलाज चलता भैन होर का, तो फिर कमाई का साधन की रहा है खर्चे इलाज लिए खर्चा भी होंगे? नहीं कमाई का साधन तो हम कोई नहीं, पहला खेतीबाड़ी करते गाइया लियाए से डेयरी का काम स्टार्ट किया, जो बीमार हो गए फिर इन्हों मतलब होस्पिटल ले आना पाया, पिछले कोई पशु सामभ वाला नहीं, फिर वह गाइया भी खे खराब ही हो गई एक इन्हों को छी भूआ जी को इतने मैं चल संभाल लैने गा, मतलब वधिया सर्कल चलता सीगा वधिया आपदा दोनों हस खेड़ के टाइम पास करते सीगे, मतलब सब कुछ खेरू खेरू हो गया कुछ भी नहीं बचा करे, मतलब उन्होंने केयर वास्ते कुछ नहीं बस भूआ और ही हैल्प कर देंगे बस यही है जी। हुण प्रॉब्लम की है लत्तां ज्यादा दर्द कर दें? हाँ जी मतलब हुण लत्तां ही ज्यादा दिक्कत, वजन भार नहीं आता, मतलब खाना पीना थोड़ा घट करते, मतलब सिर से डॉक्टर ने इन्होंने दिक्कत दसी है भी गंढा है, मतलब गुस्सा कर लगे मैंने पुत गुस्सा ना कर इन्हों पुत पुत ही करता रहना सारा दिन, मैं कहना तू तो मेरा जवाक हाँ छोटा जहा कोई गल नहीं, उत्थे हॉस्पिटल से सारे मैंने कहते अंकल तेरी कुड़ी नूं की होया, अंकल तेरी कुड़ी नूं की होया, मैं कुड़ी नहीं वाइफ आ, कहते वाइफ आ तेरी लगती तो है नहीं कि मैं वाइफ आ, जो उन्होंने पहले वाली फोटो दिखाता से तो सारे हैरान रह जाते आह कुड़ी तो लगती नहीं तो लगती नहीं गी, तो सारे सल्यूट करते जी कहते भाई यार सल्यूट आ तेनों इन्नी केयर करी है ना, मतलब सारे सारिया ने दुआवें कीतियां जिदन छुट्टी लैके आए सारे नर्स इनू मिल के गए नाले मैनू ਇਹਦੇ ਨਾਲ ਵੀ ਹੱਥ ਮਿਲਾ ਕੇ ਗਏ ਕਹਿੰਦੇ ਕੋਈ ਨਾ ਤੂੰ ਗੁੱਸਾ ਨਾ ਕਰੀ ਠੀਕ ਰਹੋ ਹੋ ਜੂੰਗੀ ਕੁਛ ਨਹੀਂ ਹੁੰਦਾ ਬਈਆ ਤੁਹਾਡੀ ਇਤਨੀ ਕੇਅਰ ਕਰਦੇ ਆ ਭਗਵਾਨ ਸੁਣੇਗੇ ਕੋਈ ਬਾਤ ਨਹੀਂ, ਮਤਲਬ ਸਕੂਨ ਜਿਹਾ ਮਿਲਦਾ ਸੀ ਜਦੋਂ ਐਂ ਕਹਿੰਦੇ ਸੀਗੇ ਹੌਂਸਲਾ ਡਿੱਗਣ ਵਾਲੇ ਕਿੰਨੇ ਕਾਏ ਹੌਂਸਲਾ ਦੇਣ ਵਾਲੇ ਤਾਂ ਬਹੁਤ ਆਏ ਬਹੁਤ ਆਏ ਹੌਂਸਲਾ ਦੇਣ ਵਾਲੇ ਡਿੱਗਣ ਵਾਲੇ ਕਿੰਨੇ ਕੁ ਮਿਲੇ ਬਈ
ਡਿੱਗਣ ਵਾਲੇ ਵੀ ਬਹੁਤ ਸੀਗੇ ਜੀ ਹੁਣ ਆਪਾਂ ਕੁਛ ਕਹਿ ਤਾਂ ਸਕਦੇ ਨਹੀਂ ਉਹਨਾਂ ਨੂੰ ਉਹਨਾਂ ਦੀ ਸੋਚ ਹੈ ਉਹਨਾਂ ਨਾਲ ਉਹ ਤਾਂ ਕਹਿੰਦੇ ਸੀ ਛੱਡ ਦੇ ਨਹੀਂ ਠੀਕ ਹੁੰਦੀ ਤੂੰ ਬਸ ਘਰੇ ਲੈ ਜਾ ਬਥੇਰੇ ਲੋਕ ਕਹਿੰਦੇ ਸੀ ਪਰ ਮੈਂ ਕਿਹਾ ਨਹੀਂ ਬਥੇਰੇ ਲੋਕ ਇਹ ਕਹਿਣਾ ਵਾਲੇ ਵੀ ਆਏ ਵੀ ਇਹਦਾ ਸਰ ਛੱਡ ਦੇ ਤੂੰ ਹੋਰ ਵਿਆਹ ਕਰਾ ਲਾ ਕੋਈ ਨਾ ਹਾਂਜੀ ਕਹਿੰਦੇ ਸੀਗੇ ਜੀ ਪਰ ਮੈਂ ਉਹਨਾਂ ਦੀ ਗੌਰ ਹੀ ਨਹੀਂ ਕੀਤਾ ਜੀ ਗੱਲ 'ਤੇ ਸੋਚਿਆ ਹੀ ਨਹੀਂ ਉਹਨਾਂ ਦਾ ਬਈ ਹੋਰ ਹੀ ਕਰਤਾ ਉਹਨਾਂ ਨੂੰ ਫਿਲਮਾਂ ਫਿਲਮਾਂ 'ਚ ਤਾਂ ਐਸੀਆਂ ਕਹਾਣੀਆਂ ਦੇਖੀਆਂ ਸੀ ਪਰ ਅੱਜ ਅਸਲੀਅਤ ਅੱਖੀਂ ਦੇਖ ਲਈ ਅਸੀਂ ਹਾਂਜੀ ਕਿ ਪਿਆਰ ਬਈ ਜਿਸਮਾਂ ਤੱਕ ਨਹੀਂ ਹੁੰਦਾ ਪਿਆਰ ਰੂਹਾਂ ਦਾ ਵੀ ਹੁੰਦਾ ਹਾਂਜੀ ਅਸਲ ਪਿਆਰ ਤਾਂ ਰੂਹਾਂ ਦਾ ਹੀ ਹੁੰਦਾ ਜੀ ਹਾਂ ਅੱਛਾ ਬਈ ਜੇ ਕੋਈ ਵੀਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੇ ਜੇ ਕੋਈ ਤੁਹਾਡੀ ਮਦਦ ਕਰਨਾ ਚਾਹੇ ਭੈਣ ਦੇ ਇਲਾਜ ਲਈ ਕਿਵੇਂ ਕਰ ਸਕਦਾ ਕੋਈ ਨੰਬਰ ਕੋਈ ਖਾਤਾ ਨੰਬਰ ਸਾਨੂੰ ਦਿਓਗੇ ਤੁਸੀਂ ਹਾਂਜੀ ਖਾਤਾ ਨੰਬਰ ਦੱਸ ਦਿਆਂਗੇ ਤੁਹਾਨੂੰ ਨੰਬਰ ਦੱਸ ਦਿਆਂਗੇ ਕੰਟੈਕਟ ਨੰਬਰ ਖਾਤਾ ਨੰਬਰ ਹੀ ਦੱਸਾਂ ਕਿਉਂਕਿ ਫੋਨਪੇ ਅਤੇ ਗੂਗਲ ਪੇ ਚੱਲਦਾ ਨਹੀਂ ਜੀ ਆਪਣੇ ਅਤੇ ਬਾਈ ਇਹ ਮਿਸਾਲ ਅੱਜ ਤੁਹਾਨੂੰ ਪਿਆਰ ਦੀ ਦਿਖਾਈ ਕਿ ਪਿਆਰ ਬਾਈ ਜਿਸਮਾਂ ਦਾ ਨਹੀਂ ਰੂਹਾਂ ਤੱਕ ਦਾ ਵੀ ਹੁੰਦਾ ਅਤੇ ਬਾਈ ਮਨਪ੍ਰੀਤ ਹੋਰਾਂ ਨੇ ਇਹ ਮਿਸਾਲ ਜ਼ਰੂਰ ਦਿਖਾਈ ਹੈ ਬੋਲਣਗੇ ਥੋੜ੍ਹਾ ਜਿਹਾ ਗੱਲ ਕਰਿਓ ਇਹਨਾਂ ਨਾਲ ਕੋਈ ਹਾਂਜੀ ਥੋੜ੍ਹਾ ਜਿਹਾ ਬੋਲ ਲੈਣਗੇ ਹੈਲੋ ਹਾਂ ਬੁੱਧੂ ਮੈਂ ਠੀਕ ਹਾਂ ਹਾਂ ਠੀਕ ਆ ਮੈਨੂੰ ਪਿਆਰ ਕਰਦਾ ਹਾਂ ਕਰਦਾ ਬਹੁਤ ਸੱਚੀ ਹਾਂ ਅੱਛਾ ਤੂੰ ਕਰਦੀ ਹੈ ਮੈਨੂੰ ਹਾਂ ਸੋ ਇਹ ਭੈਣ ਮਨਪ੍ਰੀਤ ਹੋਰਾਂ ਦੀ ਬਾਈ ਮਨਪ੍ਰੀਤ ਹੋਰਾਂ ਦੀ ਅਤੇ ਭੈਣ ਜਸਵੀਰ ਕੌਰ ਹੋਰਾਂ ਦੀ ਕਹਾਣੀ ਦਿਖਾਈ ਸੋ ਬਾਈ ਅਸੀਂ ਇੰਟਰਵਿਊ ਦੇ ਉੱਤੇ ਜਿਹੜੀ ਚੱਲ ਰਹੀ ਹੋਊਗੀ ਉਹਦੇ ਉੱਤੇ ਖਾਤਾ ਨੰਬਰ ਬਾਈ ਹੋਰਾਂ ਦਾ ਸੰਪਰਕ ਨੰਬਰ ਦੇਵਾਂਗੇ ਤੁਸੀਂ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਜਿੰਨੀ ਵਧੇਰੇ ਮਦਦ ਹੋ ਸਕਦੀ ਆ ਬਾਈ ਹੋਰੀ ਆਪਣਾ ਘਰ ਬਾਰ ਨੂੰ ਜਿੰਦੇ ਲਾ ਕੇ ਆਪਣੀ ਭੂਆ ਕੋਲ ਬੈਠੇ ਆ ਕਿ ਬਠਿੰਡੇ ਤੋਂ ਇਲਾਜ ਹੋ ਸਕੇ ਅਤੇ ਇਲਾਜ ਲਈ ਵੀ ਕੋਈ ਪੈਸੇ ਨਹੀਂ ਹੈਗੇ ਕਿਉਂਕਿ ਘਰ ਬਾਰ ਨੂੰ ਤਾਲੇ ਲੱਗੇ ਹੋਏ ਆ ਜਿਹੜੇ ਡੰਗਰ ਪਸ਼ੂ ਰੱਖੇ ਹੋਏ ਸੀ ਉਹ ਵੀ ਵੇਚਤੇ ਕਿਉਂਕਿ ਘਰ ਦੇ ਵਿੱਚ ਨਾ ਕੋਈ ਭੈਣ ਨਾ ਕੋਈ ਭਰਾ ਨਾ ਕੋਈ ਮਾਂ ਬਾਪ ਆ ਕਿਉਂਕਿ ਪਹਿਲੀ ਸਾਰੇ ਗੁਜ਼ਰ ਗਏ ਸੋ ਇੱਕ ਪਿਆਰ ਦੀ ਵੀ ਮਿਸਾਲ ਹੈ ਇਹ ਕਿ ਪਿਆਰ ਕਿਸ ਹੱਦ ਤੱਕ ਕੀਤਾ ਜਾਂਦਾ ਇਹ ਬਾਈ ਮਨਪ੍ਰੀਤ ਨੇ ਪ੍ਰੂਵ ਕਰਕੇ ਦਿਖਾਤਾ ਇੰਟਰਵਿਊ ਚੰਗੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਲੋੜਵੰਦ ਜਿਹੜੇ ਲੋਕਾਂ ਦੀ ਮਦਦ ਕਰਦੇ ਆ ਲੋੜਵੰਦਾਂ ਦੀ ਉਹਨਾਂ ਤੱਕ ਇਹ ਵੀਡੀਓ ਪੁੱਛਦੀ ਜ਼ਰੂਰ ਕਰਿਓ ਤਾਂ ਕਿ ਭੈਣ ਹੋਰਾਂ ਦੀ ਮਦਦ ਹੋ ਸਕੇ ਬਾਈ ਹੋਰਾਂ ਦਾ ਪਰਿਵਾਰ ਖੁਸ਼ਹਾਲ ਹੋ ਸਕੇ ਅਤੇ ਬਾਈ ਹੋਰਾਂ ਦੀ ਜਿਹੜੀ ਪਤਨੀ ਹੈ ਉਹ ਇੱਕ ਚੰਗੀ ਜ਼ਿੰਦਗੀ ਜਿਉ ਸਕੇ ਬਹੁਤ ਬਹੁਤ ਧੰਨਵਾਦ ਦੇਖਦੇ ਰਹੋ ਘੈਂਟ ਪੰਜਾਬ